ਸ਼੍ਰੀਕਾਲ ਸਾਇੰਸ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੀਰਤੀ, ਪੇਸ਼ ਨੇ ਅੱਜ ਦੀਆਂ ਮੁੱਖ ਸਰਗਰਮੀਆਂ। ਅੰਮ੍ਰਿਤਸਰ ਬੰਬ ਬਲਾਸਟ ਦੇ ਮਾਮਲੇ 'ਚ ਫੜੇ ਗਏ ਆਰੋਪੀ ਬਿਕਰਮਜੀਤ ਸਿੰਘ ਨੂੰ ਅੱਜ ਅਜਨਾਲਾ ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੋਂ ਅਦਾਲਤ ਨੇ ਉਸਨੂੰ 5 ਦਿਨਾਂ ਦੇ ਪੁਲਿਸ ਰਿਮਾਂਡ 'ਤੇ ਭੇਜ ਦਿੱਤਾ ਹੈ। ਅੰਮ੍ਰਿਤਸਰ ਵਿਖੇ ਐਤਵਾਰ ਸਵੇਰੇ ਰਾਜਾ ਸਾਂਸੀ ਸਥਿਤ ਨਿਰੰਕਾਰੀ ਭਵਨ 'ਤੇ ਗ੍ਰਨੇਡ ਹਮਲਾ ਕਰਨ ਵਾਲੇ 2 ਦੋਸ਼ੀਆਂ 'ਚੋਂ 1 ਨੂੰ ਗ੍ਰਿਫਤਾਰ ਕਰ ਲਿਆ ਗਿਆ। ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਕੈਪਟਨ ਨੇ ਇਸ ਦੀ ਜਾਣਕਾਰੀ ਦਿੱਤੀ, ਪਰ ਬੰਬ ਸੁੱਟਣ ਵਾਲਾ ਆਰੋਪੀ ਹਜੇ ਵੀ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਹੈ, ਜਿਸ ਦਾ ਨਾਮ ਅਵਤਾਰ ਸਿੰਘ ਹੈ। ਪੁਲਿਸ ਨੇ ਜਿਸ ਆਰੋਪੀ ਨੂੰ ਫੜਿਆ ਹੈ ਉਸਦਾ ਨਾਮ ਬਿਕਰਮਜੀਤ ਸਿੰਘ ਹੈ। ਬਿਕਰਮਜੀਤ ਸਿੰਘ ਹੀ ਬੰਬ ਸੁੱਟਣ ਵਾਲੇ ਆਰੋਪੀ ਅਵਤਾਰ ਸਿੰਘ ਨੂੰ ਮੋਟਰਸਾਈਕਲ ਉੱਤੇ ਬਿਠਾ ਕੇ ਲੈ ਗਿਆ ਸੀ। ਜਿਹੜਾ ਬੰਦਾ ਫੜਿਆ ਗਿਆ ਉਹ ਮੋਟਰਸਾਈਕਲ ਦੇ ਉੱਪਰ ਬੈਠਾ ਸੀ, ਉਹਨੇ ਉਤਰ ਕੇ ਫਿਰ ਪਿਸਟਲ ਲਾ ਕੇ ਉਹ ਜਿਹੜਾ ਚੌਕੀਦਾਰ ਸੀ ਉਹਨੂੰ ਉੱਥੇ ਸੜਕ ਦੇ ਆਪਣੇ ਦਰਵਾਜ਼ੇ ਕੋਲ ਉੱਥੇ ਰੋਕ ਲਿਆ। ਜਿਹੜਾ ਦੂਜਾ ਬੰਦਾ ਸੀ ਜਿਹੜਾ ਨਹੀਂ ਫੜਿਆ, ਉਹਨੇ ਅੰਦਰ ਜਾ ਕੇ ਉੱਥੋਂ ਜਿੱਥੇ ਥੋੜ੍ਹੀ ਸੜਕ ਆਪਣਾ ਦਰਵਾਜ਼ਾ ਹੈ ਉਹਦੇ ਸੱਜੇ ਪਾਸੇ ਕੋਈ 3 ਫੁੱਟ 'ਤੇ ਖੜ੍ਹ ਕੇ ਉੱਥੋਂ ਉਹਨੇ ਗ੍ਰੇਨੇਡ ਸਿੱਟਿਆ, ਜੋ 60 ਫੁੱਟ ਦੇ ਕਰੀਬ ਇੱਥੇ ਸਿੱਟ ਸਕਦਾ ਸੀ, ਤਗੜਾ ਮੁੰਡਾ ਸੀ, ਉਹਨੇ ਸਿੱਟਿਆ। ਫਿਲਹਾਲ ਪੁਲਿਸ ਦੀ ਗ੍ਰਿਫਤ 'ਚ ਜੋ ਆਰੋਪੀ ਬਿਕਰਮ ਹੈ ਉਸਨੇ ਗਨ ਪੁਆਇੰਟ ਦੇ ਗੇਟ 'ਤੇ ਸੇਵਾਦਾਰ ਨੂੰ ਲਿਆ ਸੀ। ਪੰਜਾਬ ਪੁਲਿਸ ਦੀ FIR ਮੁਤਾਬਿਕ ਦੂਜੇ ਸਾਥੀ ਅਵਤਾਰ ਸਿੰਘ ਨੇ ਨਿਰੰਕਾਰੀ ਭਵਨ ਅੰਦਰ ਜਾ ਕੇ ਸਤਸੰਗ ਕਰ ਰਹੀਆਂ ਸੰਗਤਾਂ 'ਤੇ ਗ੍ਰਨੇਡ ਸੁੱਟਿਆ ਸੀ। ਅੰਮ੍ਰਿਤਸਰ ਵਿਖੇ ਹੋਏ ਗ੍ਰਨੇਡ ਹਮਲੇ 'ਚ ਫੜੇ ਗਏ ਆਰੋਪੀ ਬਿਕਰਮ ਦੇ ਪਰਿਵਾਰਕ ਮੈਂਬਰਾਂ ਨੇ ਬਿਕਰਮ ਨੂੰ ਨਿਰਦੋਸ਼ ਦੱਸਦੇ ਹੋਏ ਪੁਲਿਸ 'ਤੇ ਉਸਨੂੰ ਨਾਜਾਇਜ਼ ਫਸਾਉਣ ਦੇ ਆਰੋਪ ਲਗਾਏ ਹਨ। ਬਿਕਰਮ ਦੀ ਮਾਂ ਨੇ ਗੱਲਬਾਤ ਦੌਰਾਨ ਕਿਹਾ ਹੈ ਕਿ ਉਸਦਾ ਪੁੱਤ ਕਿਸਾਨ ਹੈ, ਅੱਤਵਾਦੀ ਨਹੀਂ। ਨਿਰੰਕਾਰੀ ਭਵਨ 'ਚ ਹੋਏ ਗ੍ਰਨੇਡ ਹਮਲੇ 'ਚ ਸ਼ਾਮਲ ਦੱਸੇ ਜਾ ਰਹੇ ਧਾਲੀਵਾਲ ਪਿੰਡ ਦੇ ਬਿਕਰਮ ਦਾ ਪਰਿਵਾਰ ਬਿਕਰਮ ਨੂੰ ਬੇਦੋਸ਼ਾ ਦੱਸ ਰਿਹਾ ਹੈ। ਇਸ ਸੰਬੰਧੀ ਬਿਕਰਮ ਦੀ ਮਾਂ ਸੁਖਵਿੰਦਰ ਕੌਰ ਨੇ ਆਪਣੇ ਪੁੱਤਰ ਨੂੰ ਨਿਰਦੋਸ਼ ਦੱਸਿਆ। ਸੁਖਵਿੰਦਰ ਕੌਰ ਨੇ ਦੱਸਿਆ ਕਿ ਉਸਦਾ ਪੁੱਤਰ ਇੱਕ ਕਿਸਾਨ ਹੈ, ਅੱਤਵਾਦੀ ਨਹੀਂ। ਉਸਨੇ ਦੱਸਿਆ ਕਿ ਬਿਕਰਮ ਆਪਣੀ ਖੇਤੀਬਾੜੀ ਦਾ ਕੰਮ ਕਰਦਾ ਹੈ। ਉਸਦੇ 2 ਤਾਏ ਹਨ ਜਿਨ੍ਹਾਂ 'ਚੋਂ 1 ਦੀ ਕੋਈ ਔਲਾਦ ਨਹੀਂ ਹੈ। ਦੂਜੇ ਤਾਏ ਦੇ 2 ਪੁੱਤਰ ਹਨ ਜਿਨ੍ਹਾਂ 'ਚੋਂ 1 ਪੰਜਾਬ ਪੁਲਿਸ 'ਚ ਹੈ ਅਤੇ ਦੂਜਾ ਏਅਰਪੋਰਟ ਉੱਤੇ ਨੌਕਰੀ ਕਰਦਾ ਹੈ, ਜਿਸ ਕਾਰਨ ਬਿਕਰਮ ਉਹਨਾਂ ਦੀ ਖੇਤੀਬਾੜੀ ਵੀ ਸੰਭਾਲਦਾ ਹੈ। ਸੁਖਵਿੰਦਰ ਕੌਰ ਨੇ ਕਿਹਾ ਕਿ ਉਸਦਾ ਪੁੱਤਰ ਬੇਕਸੂਰ ਹੈ, ਉਸਨੂੰ ਫਸਾਇਆ ਜਾ ਰਿਹਾ ਹੈ। ਅਵਤਾਰ ਸਿੰਘ ਬਾਰੇ ਪੁੱਛੇ ਜਾਣ ਤੇ ਉਸਨੇ ਕਿਹਾ ਕਿ ਉਹ ਕਿਸੇ ਅਵਤਾਰ ਸਿੰਘ ਨੂੰ ਨਹੀਂ ਜਾਣਦੇ। ਬਿਕਰਮ ਦੀ ਮਾਂ ਨੇ ਦੱਸਿਆ ਕਿ ਉਸਦੇ ਪੁੱਤਰ ਕੋਲ ਪਲਸਰ ਮੋਟਰਸਾਈਕਲ ਸੀ, ਜੋ ਕਿ 4-5 ਸਾਲ ਪਹਿਲਾਂ ਖਰੀਦਿਆ ਸੀ। ਏਡਾ ਨਹੀਂ ਕੰਮ ਕਰ ਸਕਦਾ, ਜਦੋਂ ਘਰੋਂ ਤੇ ਕਦੀ ਗਿਆ ਨਹੀਂ, ਕਿੱਥੋਂ ਨੇ ਬੰਬ ਚਲਾਉਣੇ ਸਿੱਖ ਲਏ, ਕਿੱਥੋਂ ਲਾਇਆ ਬੰਬ, ਕਿਹੜੇ ਵੇਲੇ ਲਾਇਆ ਦੱਸੋ ਤੁਸੀਂ। ਘਰ ਤੇ ਦਿਨ ਰਾਤ ਤੇ ਸਾਨੂੰ ਸੀਜ਼ਨ ਕੰਮ ਕਰ ਕਰਦੇ ਫਿਰਦੇ ਆ। ਕਾਹਦਾ ਕੰਮ ਕਰਦਾ? ਚੋਰੀ ਕਰਦਾ ਉੱਥੇ। ਬਿਕਰਮ ਦੇ ਤਾਏ ਨੇ ਕਿਹਾ ਕਿ ਬਿਕਰਮ ਅਜਿਹੀ ਕਿਸੇ ਵਾਰਦਾਤ 'ਚ ਸ਼ਾਮਿਲ ਹੋ ਹੀ ਨਹੀਂ ਸਕਦਾ, ਕਿਉਂਕਿ ਵਾਰਦਾਤ ਵਾਲੇ ਦਿਨ ਤਾਂ ਉਹ ਬਿਕਰਮ ਨਾਲ ਆਪਣੇ ਖੇਤਾਂ 'ਚ ਕਣਕ ਦੀ ਬਿਜਾਈ ਕਰ ਰਹੇ ਸਨ। ਲੁਧਿਆਣਾ ਦੇ ਥਾਣਾ ਡਾਬਾ ਦੇ ਅਧੀਨ ਪੈਂਦੇ ਇਲਾਕੇ ਮੈਟ ਚੱਕੀ ਦੇ ਨੇੜੇ ਅੱਜ ਸਵੇਰੇ ਕਣ ਪਛਾਤਾ ਹਥਿਆਰਬੰਦ ਨੌਜਵਾਨ ਪ੍ਰਾਪਰਟੀ ਡੀਲਰ ਨੂੰ ਗੋਲੀ ਮਾਰਨ ਉਪਰੰਤ ਫਰਾਰ ਹੋ ਗਿਆ। ਇਹ ਸਾਰੀ ਵਾਰਦਾਤ ਨੇੜੇ ਲੱਗੇ CCTV ਕੈਮਰਿਆਂ 'ਚ ਕੈਦ ਹੋ ਗਈ ਅਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਦੇ ਥਾਣਾ ਡਾਬਾ ਦੇ ਅਧੀਨ ਪੈਂਦੇ ਇਲਾਕੇ ਮੈਟ ਚੱਕੀ ਨੇੜੇ ਅੱਜ ਸਵੇਰੇ ਇੱਕ ਅਣਪਛਾਤਾ ਹਥਿਆਰਬੰਦ ਨੌਜਵਾਨ ਪ੍ਰਾਪਰਟੀ ਡੀਲਰ ਨੂੰ ਗੋਲੀ ਮਾਰਨ ਉਪਰੰਤ ਫਰਾਰ ਹੋ ਗਿਆ। ਸ਼ਰਨਪਾਲ ਨਾਮੀ ਪ੍ਰਾਪਰਟੀ ਡੀਲਰ ਅੱਜ ਸਵੇਰੇ ਜਦੋਂ ਆਪਣੇ ਕੁੱਤੇ ਨੂੰ ਘਰ ਦੇ ਨੇੜੇ ਘੁੰਮਾ ਰਿਹਾ ਸੀ ਤਾਂ ਇੱਕ ਨੌਜਵਾਨ ਨੇ ਉਸਦੇ ਸਿਰ ਵਿੱਚ ਗੋਲੀ ਮਾਰ ਦਿੱਤੀ, ਜਿਸ ਤੋਂ ਬਾਅਦ ਸ਼ਰਨਪਾਲ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਗੋਲੀ ਦੀ ਇਹ ਸਾਰੀ ਵਾਰਦਾਤ ਨੇੜੇ ਲੱਗੇ CCTV ਕੈਮਰੇ 'ਚ ਕੈਦ ਹੋ ਗਈ, ਜਿਸ ਵਿੱਚ ਆਰੋਪੀ ਦਾ ਚਿਹਰਾ ਵੀ ਨਜ਼ਰ ਆ ਰਿਹਾ ਹੈ ਅਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅੱਜ ਸਵੇਰੇ ਇੱਥੇ ਇੰਸੀਡੈਂਟ ਹੋਇਆ ਹੈਗਾ ਜਿਹੜਾ ਹੈ ਸ਼ਾਲੂ ਨਾਂ ਦਾ ਲੜਕਾ ਹੈ, 28 ਸਾਲ ਉਮਰ ਹੈ ਜੀ। ਇਹ ਆਪਣਾ ਕੁੱਤਾ ਘੁਮਾਉਣ ਆਇਆ ਸੀਗਾ, ਮੇਨ ਗਲੀ ਤੋਂ ਇਹ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਇਸ ਨੂੰ ਇੱਕ ਅਣਪਛਾਤੇ ਵਿਅਕਤੀ ਨੇ ਗੋਲੀ ਮਾਰ ਦਿੱਤੀ, ਜਿਸ ਦੀ ਤਲਾਸ਼ ਜਾਰੀ ਹੈ ਔਰ ਹੋਪਫੁਲੀ ਅਸੀਂ ਉਹਨੂੰ ਜਲਦੀ ਫੜ ਲਾਂਗੇ। ਇਹਦੇ 'ਤੇ ਹਲੇ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿਉਂ ਗੱਲ ਹੋਈ ਹੈ, ਕੀ ਹੋਈ ਹੈ, ਅਤੇ ਹਲੇ ਅਸੀਂ ਇੱਥੇ ਜੋ ਸਾਰਾ ਉਹ ਕਰ ਰਹੇ ਹਾਂ, ਪਰ ਬੰਦਾ ਫੜਿਆ ਜਾਏਗਾ ਜੀ। ਉਹ ਤਾਂ ਹੋਸਪਿਟਲ 'ਤੇ ਸਰਜਰੀ ਚੱਲ ਰਹੀ ਹੈ ਸਰ। ਗੋਲੀ ਕਿਹੜੀ ਲੱਗੀ? ਗੋਲੀ ਸਿਰ ਦੀ ਬੈਕ ਸਾਈਡ। ਸਰ ਫਾਇਰ ਕਿੰਨੇ ਹੋਏ ਜੀ? 1 ਫਾਇਰ।
ਚੱਲਦੀ ਹੈ ਇਨਵੈਸਟੀਗੇਸ਼ਨ, ਆ ਜਾਏਗਾ, ਲੱਗ ਜਾਏਗਾ ਪਤਾ ਸਾਰਾ ਕਲੀਅਰ ਹੋ ਜਾਏ ਸੀਸੀਟੀਵੀ ਫੁਟੇਜ ਵਗੈਰਾ। ਹਾਂ ਚਾਹਦੇ ਉਹ ਵੀ ਮੰਗਾ ਦੇ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਬਟਾਲਾ 'ਚ ਸਿੱਖ ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਗਿਆ, ਜਿਸ ਮੌਕੇ ਰਾਗੀ ਜਥਿਆਂ ਦੁਆਰਾ ਇਲਾਹੀ ਗੁਰਬਾਣੀ ਦਾ ਸ਼ਬਦ ਕੀਰਤਨ ਕੀਤਾ ਗਿਆ ਅਤੇ ਪੰਜ ਪਿਆਰਿਆਂ ਵੱਲੋਂ ਇਸ ਨਗਰ ਕੀਰਤਨ ਦੀ ਅਗਵਾਈ ਕੀਤੀ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਬਟਾਲਾ 'ਚ ਸਿੱਖ ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਗਿਆ। ਨਗਰ ਕੀਰਤਨ ਦੌਰਾਨ ਰਾਗੀ ਜਥਿਆਂ ਦੁਆਰਾ ਇਲਾਹੀ ਗੁਰਬਾਣੀ ਦਾ ਸ਼ਬਦ ਕੀਰਤਨ ਕੀਤਾ ਗਿਆ ਅਤੇ ਸੰਗਤਾਂ ਵੀ ਸ਼ਬਦ ਕੀਰਤਨ ਦਾ ਗਾਇਨ ਕਰਦੀਆਂ ਹੋਈਆਂ ਨਗਰ ਕੀਰਤਨ ਦੇ ਨਾਲ ਨਾਲ ਜਾ ਰਹੀਆਂ ਸੀ। ਫੁੱਲਾਂ ਨਾਲ ਸਜਾਈ ਗਈ ਪਾਲਕੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਭਾਏ ਮਾਨ ਸੀ ਅਤੇ ਪੰਜ ਪਿਆਰੇ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਸੀ। ਇਸ ਮੌਕੇ ਸਿੱਖ ਸੰਗਤਾਂ ਨੇ ਕਿਹਾ ਕਿ ਗੁਰੂ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਸੰਗਤ ਖੁਸ਼ੀ ਖੁਸ਼ੀ ਆਪਣੇ ਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਗੁਰੂ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਸੀ ਅਤੇ ਸਾਰੇ ਧਰਮਾਂ ਦਾ ਸਨਮਾਨ ਕਰਨ ਦਾ ਵੀ ਉਪਦੇਸ਼ ਦਿੱਤਾ ਸੀ। ਨਾਨਕ ਦੇਵ ਜੀ ਮਹਾਰਾਜ ਦੇ 599ਵੇਂ ਪ੍ਰਕਾਸ਼ ਪੁਰਬ ਦੀ ਸਮੂਹ ਸਾਧ ਸੰਗਤ ਬਟਾਲਾ ਨਿਵਾਸੀ ਅਤੇ ਸਮੂਹ ਸੰਸਾਰ ਦੇ ਵਿੱਚ ਵੱਸਦੇ ਗੁਰੂ ਨਾਨਕ ਨਾਮ ਲੇਵਾ ਨੂੰ ਬਹੁਤ ਬਹੁਤ ਵਧਾਈ ਹੋਵੇ। ਔਰ ਜਿੱਥੇ ਇਹ 599ਵਾਂ ਪ੍ਰਕਾਸ਼ ਪੁਰਬ ਬਟਾਲਾ ਦੀਆਂ ਸੰਗਤਾਂ ਘੁੰਮਾ ਕੇ ਮਨਾ ਰਹੀਆਂ ਨੇ, ਉੱਥੇ ਸੰਸਾਰ ਭਰ ਦੇ ਵਿੱਚ ਅਤੇ ਖਾਸ ਕਰਕੇ ਸੁਲਤਾਨਪੁਰ ਲੋਧੀ ਵਿਖੇ ਇਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਚਾਰ ਦਾ ਔਰ ਉਹਨਾਂ ਦੇ ਸ਼ਬਦ ਗੁਰੂ ਦਾ ਜੋ ਸੰਕਲਪ ਸੀਗਾ ਉਸ ਨੂੰ ਫਿਰ ਦੁਬਾਰਾ ਜਿਹੜਾ ਹੈ ਦ੍ਰਿੜ ਕਰਾਇਆ ਜਾ ਰਿਹਾ ਹੈ। ਸਮੂਹ ਸਾਧ ਸੰਗਤ ਇਸ ਬਟਾਲਾ ਸ਼ਹਿਰ ਦੀ ਵਹਿਮਾਂ ਤੋਂ ਗੁਣ ਗਾਇਨ ਕਰਦੀ ਹੈ, ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਦਾ ਸੰਬੰਧ ਵਿੱਚ ਆਏ ਸਨ, ਉੱਥੇ ਮਾਤਾ ਸੁਲੱਖਣੀ ਜੀ ਦੇ ਨਾਲ ਆਪ ਜੀ ਦੇ ਵਿਆਹ ਬੰਧਨ ਦੇ ਵਿੱਚ ਬੱਧੇ ਸਨ। ਉੱਥੇ ਅਚਲ ਬਟਾਲਾ ਵਿਖੇ ਜਿਹੜੀ ਹੈ ਸਿੱਧਾਂ ਦੇ ਨਾਲ ਜਿਹੜੀ ਆ ਗੋਸ਼ਟ ਹੋਈ ਸੀ। ਔਰ ਇਸ ਮਹਾਨ ਨਗਰ ਦੇ ਵਿੱਚ ਸਾਹਿਬ ਸ੍ਰੀ ਗੁਰੂ 6ਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਔਰ ਬਾਬਾ ਗੁਰਦਿੱਤਾ ਜੀ ਦੇ ਵੀ ਜਿਹੜੇ ਪੂਜਨ ਅਸਥਾਨ ਹਨ, ਗੁਰਦੁਆਰਾ ਸਤਿਕਰਤਾਰੀਆਂ ਸਾਹਿਬ ਔਰ ਸਮੂਹ ਸਾਧ ਸੰਗਤ ਨੂੰ ਇਸ ਪੁਰਬ ਦੀ ਸਮੁੱਚੀ ਗੁਰਦੁਆਰਾ ਰਾਮਗਈਆ ਦੀ ਮੈਨੇਜਰ ਕਮੇਟੀ ਵੱਲੋਂ ਔਰ ਮਹੱਲਾ ਨਿਵਾਸੀ ਸਾਧ ਸੰਗਤ ਔਰ ਸ਼ਹਿਰ ਵਾਸੀਆਂ ਵੱਲੋਂ ਲੱਖ ਲੱਖ ਵਧਾਈ ਹੋਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਟਾਲਾ ਪੁਲਿਸ ਨੇ ਇਲਾਕੇ 'ਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਿਰੋਹ ਨੂੰ ਕਾਬੂ ਕੀਤਾ ਹੈ। ਚੋਰ ਬੂਟ ਪਾਲਿਸ਼ ਕਰਨ ਦਾ ਕੰਮ ਕਰਦੇ ਹਨ ਅਤੇ ਇਸੇ ਤਰ੍ਹਾਂ ਉਹ ਘਰਾਂ ਦਾ ਧਿਆਨ ਰੱਖਦੇ ਹਨ ਜਿਨ੍ਹਾਂ ਘਰਾਂ 'ਚ ਤਾਲੇ ਲੱਗੇ ਹੋਣ ਤੇ ਫਿਰ ਰਾਤ ਸਮੇਂ ਚੋਰੀ ਕਰਦੇ ਸਨ। ਬਟਾਲਾ ਪੁਲਿਸ ਵੱਲੋਂ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਇਲਾਕੇ 'ਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਿਰੋਹ ਨੂੰ ਕਾਬੂ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਪੁਲਿਸ ਨੇ 3 ਸ਼ੱਕੀ ਹਾਲਤ 'ਚ ਆਉਂਦੇ ਨੌਜਵਾਨਾਂ ਨੂੰ ਬੈਂਕ ਕਲੋਨੀ ਲਾਗੇ ਨਾਕੇ ਦੌਰਾਨ ਕਾਬੂ ਕੀਤਾ ਹੈ ਅਤੇ ਇਹਨਾਂ ਕੋਲੋਂ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਜਿਸ ਦੇ ਕਾਗਜ਼ ਵੀ ਨਹੀਂ ਸਨ ਅਤੇ ਜਦੋਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਮੰਨਿਆ ਕਿ ਇਹ ਬੂਟ ਪਾਲਿਸ਼ ਕਰਨ ਦਾ ਕੰਮ ਕਰਦੇ ਹਨ ਅਤੇ ਇਸੇ ਤਰ੍ਹਾਂ ਉਹ ਘਰਾਂ ਦਾ ਧਿਆਨ ਰੱਖਦੇ ਹਨ ਜਿਨ੍ਹਾਂ ਘਰਾਂ 'ਚ ਤਾਲੇ ਲੱਗੇ ਹੋਣ ਅਤੇ ਫਿਰ ਰਾਤ ਸਮੇਂ ਚੋਰੀ ਕਰਦੇ ਸਨ। ਪੁਲਿਸ ਨੇ ਅੱਗੇ ਕਿਹਾ ਕਿ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਗਿਆ ਹੈ ਅਤੇ ਇਹਨਾਂ ਕੋਲੋਂ 11 ਤੋਲੇ ਸੋਨਾ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਕਤ ਨੌਜਵਾਨ ਤੋਂ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪਿੱਛੇ ਸਾਡੇ ਨਾਲ ਚੋਰੀਆਂ ਹੋਈਆਂ ਸੀ 2-3 ਥਾਵਾਂ 'ਤੇ ਸਰ, ਕੈਮਰੇ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਚੋਰੀ ਸੀ, ਪਰਮਿੰਦਰ ਸਿੰਘ ਹੈਗਾ ਉਹਦੇ ਘਰ ਚੋਰੀ ਹੋਈ ਸੀ ਅਤੇ ਰਾਧਾ ਕ੍ਰਿਸ਼ਨ ਕਲੋਨੀ ਅਤੇ ਖਾਲਸਾ ਕਲੋਨੀ ਦੇ ਵਿੱਚ ਇਹ ਚੋਰ ਫੜੇ ਸੀ ਜਿਨ੍ਹਾਂ ਨੇ ਚੋਰੀਆਂ ਕੀਤੀਆਂ। ਇਹਨਾਂ ਕੋਲੋਂ 11 ਜਿਹੜਾ ਤੋਲੇ ਸੋਨਾ ਅਜੇ ਤੱਕ ਬਰਾਮਦ ਹੋਇਆ, ਕੁਛ ਬਾਥਰੂਮਾਂ ਦੀਆਂ ਟੂਟੀਆਂ ਬਰਾਮਦ ਹੋਈਆਂ ਜਿਹੜੀਆਂ ਲਾਈਆਂ ਇਹਨਾਂ ਨੇ, ਅਜੇ ਇਹ ਅੰਡਰ ਰਿਮਾਂਡ ਨੇ, ਪੁਲਿਸ ਰਿਮਾਂਡ ਦੇ ਵਿੱਚ ਹੈਗੇ ਨੇ ਅਤੇ ਇਹਨਾਂ ਦਾ ਹੋਰ ਵੀ ਇਹਨਾਂ ਕੋਲੋਂ ਕਾਫੀ ਜਿਹੜਾ ਬਰਾਮਦ ਹੋਣ ਦੀ ਆਸ ਆ। 3 ਬੰਦੇ ਫੜੇ ਗਏ ਨੇ, ਟੋਟਲ 3 ਫੜੇ ਗਏ ਨੇ। ਇਹਨਾਂ 3 ਨੇ ਹੀ ਚੋਰੀ ਕੀਤੀ ਸੀ ਮੋਟਰਸਾਈਕਲ, ਜਿਹੜੇ ਦੇ ਚੋਰੀ ਕੀਤੀ ਉਹ ਇਹਨਾਂ ਦੇ ਫੋਟੋਜ਼ ਵੀ ਹੈਗੇ, ਮੋਟਰਸਾਈਕਲ ਵੀ ਇਹਨਾਂ ਦਾ ਜਿਹੜਾ ਉਹ ਬਰਾਮਦ ਕੀਤਾ ਗਿਆ, ਸਪਲੈਂਡਰ ਹੀਰੋ ਹੋਂਡਾ ਜਿਹੜਾ। ਇਹ ਇੱਥੇ ਜਿਹੜੇ ਆ ਝੁੱਗੀਆਂ ਵਿੱਚ ਰਹਿੰਦੇ ਆ ਆਪਣੇ ਬੈਂਕ ਕਲੋਨੀ ਦੀ ਸਾਈਡ 'ਤੇ, ਅਤੇ ਇੱਥੋਂ ਹੀ ਇਹਨਾਂ ਨੂੰ ਮਤਲਬ ਜਿਹੜਾ ਬੈਂਕ ਕਲੋਨੀ ਦੇ ਪੁਲ ਤੋਂ ਇਹਨਾਂ ਫੜਿਆ ਸੀ। ਕਿਸ ਤਰੀਕੇ ਨਾਲ ਇਹ ਜਦੋਂ ਇਹਨਾਂ ਦੀ ਮੋਟਰਸਾਈਕਲ ਹੈ ਕਿ ਜਦੋਂ ਇਹ ਵਹਿੰਦੇ ਆ ਵੀ ਕੋਈ ਇਹ ਨਾ ਬੂਟ ਪਾਲਿਸ਼ ਦਾ ਕੰਮ ਵੀ ਕਰਦੇ ਨੇ, ਘਰਾਂ ਘਰਾਂ ਜਾ ਕੇ ਗਲੀਆਂ ਤੁਰੇ ਫਿਰਦੇ ਨੇ। ਇਹਨਾਂ ਦੇ ਮੁਤਾਬਕ ਦੱਸਿਆ ਕਿ ਜਿੱਥੇ ਤਾਲਾ ਲੱਗਾ ਹੁੰਦਾ ਕਿਸੇ ਘਰ ਨੂੰ, ਇੱਥੇ ਇਹਨਾਂ ਨੂੰ ਪਤਾ ਹੁੰਦਾ ਕਿ ਇਸ ਘਰ ਦੇ ਵਿੱਚ ਕੋਈ ਹੈ ਨਹੀਂ ਗਾ,
जिस करके ये जिहड़ा वा वह घर के वड़ जांदे ने ते उहदे ताले तोड़ के जिहड़ी चोरी कर लैंदे ने। सर जी आपां बस बंद सी घर आपां चल गए सी अंदर वड़ गए सी बस यही सी समान सोना साना। हाँ जी काम इदा करते गए आपां जुप्पां जुप्पां दा मंजूरी मंदा जिदा जो काम मिल गया वह कर लैणा काम। अगे शराब आप रहना ही नहीं इतने मर जाना अंदर ही मर जाना जेल के अंदर ही मर जाना मैं रहना ही नहीं आप इतने गलती हुई है साढ़े आप तीन जने है जी बड़ा पछतावा सर जी मैं मर जाना अंदर ही मर जाना जेल के अंदर ही मर जाना। लुधियाना विखे एक फैक्ट्री च सिलंडर फटन कारण एक कर्मचारी की मौत हो गई। इस घटना की पुष्टि चौंकी इंचार्ज जोगिंदर सिंह ने की है जदों की फैक्ट्री च जदों फोन किया गया तो मैनेजमेंट घटना को लुकाने की कोशिश करता हुआ नजर आया। लुधियाना के कंगनवाल इलाके च हैप्पी फोर्जिंग फैक्ट्री च सिलंडर फटन कारण एक कर्मचारी की मौत हो गई। जानकारी मुताबक 52 साल राजिंदर जदों फैक्ट्री च काम कर रहा सी तां सिलंडर फटन ते अचानक उसकी लपेट च आ गया अते बुरी तरह जख्मी हो गया। उसनू तुरंत ESI हस्पताल इलाज लई लिजाया गया जिथे डॉक्टरां ने उसनू मृत करार दिता। इस घटना की पुष्टि चौंकी इंचार्ज जोगिंदर सिंह ने की है जदों की फैक्ट्री च जदों फोन किया गया तो मैनेजमेंट घटना नू लुकाउण दी कोशिश करता होया नजर आया। अपना की नाम है? ਮ੍ਰਿਤਕ ਦਾ ਨਾਂ ਹੈਗਾ ਜੀ ਰਜਿੰਦਰ ਰਾਏ। ਸਾਨੂੰ ਅੱਜ ਤਲਾਹ ਮਿਲੀ ਸੀ ਵੀ ਹੈਪੀ ਫੋਰਜਿੰਗ ਦੇ ਵਿੱਚ ਅੱਜ ਕਰੀਬ 1:30 ਵਜੇ ਦੁਪਹਿਰ ਸਮੇਂ ਸਿਲੰਡਰ ਕੋ ਬਲਾਸਟ ਕੀਤਾ ਵਾ ਜੀ। ਮੌਕੇ 'ਤੇ ਗਏ ਸੀ, ਮੌਕੇ 'ਤੇ ਇੰਸਪੈਕਟਰ ਸਾਹਿਬ SHO ਸਾਹਨੇ ਵਾਲ ਵੀ ਆਏ ਸੀਗੇ ਜੀ। ਮੌਕੇ 'ਤੇ ਜਾ ਕੇ ਦਰਖਤ ਕੀਤੀ ਪਰ ਉਹ ਇੰਜਰਡ ਜਿਹੜਾ ਸੀਗਾ ਜੀ ਉਹਨੂੰ ਲੈ ਗਏ ਸੀ ਰਸਤੇ 'ਚ ਜਾਂਦਿਆਂ ਉਹਦੀ ESI ਹੋਸਪਿਟਲ ਜਾਂਦਿਆਂ ਰਸਤੇ 'ਚ ਮੌਤ ਹੋ ਗਈ ਆ। ਡੈੱਡ ਬੋਡੀ ਉਹਦੀ ਜਮ੍ਹਾਂ ਮੌਕਾ ਦੇਖ ਲਿਆ ਸੀਗਾ ਜੀ। ਉਹਨਾਂ ਦੇ ਵਾਰਸਾਂ ਦੀ ਵੇਟ ਕਰਦੇ ਹਾਂ ਜੀ, ਮਰਨ ਵਾਲੇ ਦੇ ਵਾਰਸਾਂ ਦੇ ਆਉਣਗੇ। ਅਤੇ ਹੁਣ ਅੱਗੇ ਕਾਰਵਾਈ ਕੋਈ ਕਿਸੇ ਦੇ ਉੱਪਰ ਬਣਦੀ ਹੈ ਕਿ ਨਹੀਂ? ਵਾਰਸਾਂ ਦੇ ਬਿਆਨ ਜੋ ਵੀ ਲਿਖਾਉਣਗੇ ਉਹਨਾਂ ਦੇ ਬਿਆਨਾਂ 'ਤੇ ਜਿਹੜੀ ਬਣਦੀ ਹੋਈ ਉਹ ਕਾਰਵਾਈ ਬਸ। ਕਿਆ ਨਾਮ ਹੈ ਆਪਣਾ? ਨਰਿੰਦਰ ਸਿੰਘ ਜੁਨੇਜਾ। ਸਰ ਇਹ ਫੈਕਟਰੀ ਕੌਣ ਸੀ, ਕਿਆ ਕੰਪਨੀ ਦਾ ਨਾਮ ਹੈ? ਹੈਪੀ ਫੋਰਜਿੰਗਸ ਲਿਮਿਟਡ। ਅੱਛਾ ਅੱਛਾ ਯਾਰ। ਸਰ ਆਪਕੀ ਪੋਜੀਸ਼ਨ ਯਹਾਂ ਕੀ? ਮੈਂ ਯਹਾਂ ਕਾ CEO ਐਂਡ ਡਾਇਰੈਕਟਰ। ਓਕੇ ਸਰ, ਕਿਸ ਤਰੀਕੇ ਕਾ ਘਟਨਾ ਮੰਨ ਲੀਜੀਏ ਆਪਕਾ, ਕਿਤਨੇ ਵਜੇ, ਕਿਸ ਤਰੀਕੇ ਔਰ ਕੌਣ ਸੀ ਗੈਸ ਸੇ ਹੁਆ? ਸਰ ਇਹ ਗੈਸ ਹੈ ਆਰਗਨ CO2 ਮਿਕਸਚਰ ਗੈਸ, ये वेल्डिंग में काम आती है। तो ये हमारे स्टोर में सिलेंडर्स पड़े थे तो एक सिलेंडर उसमें से फटा हैगा। तो सर एक सिलेंडर फटा है तो ये किस तरीके का फटा, क्या वायलेंस किस तरीके का हुआ? ये एक्चुअली एक ये सिलेंडर बाहर निकला वो जो इकट्ठे पड़े हुए थे स्टोर में से और ये पहले शेड की चद्दर से टकराया, फिर ये शॉप फ्लोर में जाके जहाँ पे रजिंदर राय काम कर रहा था वहाँ जाके गिराएगा और जाके फट गया वहाँ जाके। ठीक ठीक सर, बाकी सिलेंडर आपने रिटर्न कर दिया कि हमने सारे सिलेंडर्स को, ये 23 सिलेंडर का एक बैच आया था हमारे पास के गैसेस से, तो 13 नवंबर को आया है, हमने इमिडिएटली सारे अभी लोड करा के उनको वापस कर दिए। ਇਹ ਸਨ ਅੱਜ ਦੀਆਂ ਮੁਕਤਸਰ ਗਰਮੀਆਂ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਸਾਂਝ TV। ਧੰਨਵਾਦ।